ਜੋ ਸਿੱਧੂ ਸਾਹਿਬ ਨਾਲ ਹੋਇਆ ਉਹ ਜ਼ਰਾ ਸਾ ਧੱਕਾ ਹੋਇਆ, ਠੀਕ ਹੈ, ਇੱਕ 10,000 ਰੁਪਏ ਦਾ ਇਲਜ਼ਾਮ ਲਾਉਣਾ, ਠੀਕ ਹੈ। ਮੈਂ ਮੌਜੂਦਾ ਸਰਪੰਚ ਆ ਉੱਥੇ ਕੋਟਦੂਨੇ ਪਿੰਡ, ਘੱਟ ਤੋਂ ਘੱਟੇ 10,000 ਰੁਪਏ ਦੀ ਗੱਲ ਕਰਦੇ ਨੇ, 10,000 ਰੁਪਏ ਤਾਂ ਸਾਡਾ ਚਾਹ ਤੀ ਲੱਗਿਆ ਉੱਥੇ, ਬਾਬੇ ਨਾਨਕ ਦੀ ਇਹੀ ਜੀ ਕਿਰਪਾ ਹੈ। ਅੱਜ ਦੂਜਾ ਤੀਜਾ ਦਿਨ ਹੋ ਗਿਆ, ਜੇ ਕਿਸੇ ਏਜੰਟ ਤੋਂ ਪੈਸਾ ਲੈਤਾ ਹੁੰਦਾ, ਇੱਥੇ ਅੱਜ ਖੜਨ ਦੀ ਥਾਂ ਨਹੀਂ ਸੀ ਮਿਲਣੀ ਕਿਸੇ ਨੂੰ, ਕਿਉਂਕਿ ਏਜੰਟ ਸਭ ਤੋਂ ਜ਼ਿਆਦਾ ਤਿੱਖੀ ਨੋਚ ਵਾਲੇ, ਸਭ ਤੋਂ ਜ਼ਿਆਦਾ ਤੇਜ਼ ਬੰਦੇ ਹੁੰਦੇ ਆ। ਪਰ ਅਸੀਂ ਅੱਜ ਵੀ, ਪਹਿਲਾਂ ਪਰਸੋਂ ਵੀ ਅਸੀਂ ਇਹ ਗੱਲ ਕਹੀ ਸੀ ਵੀ ਸਾਨੂੰ ਕੋਈ 5 ਰੁਪਏ ਸਾਬਤ ਕਰ ਦੇ, ਠੀਕ ਹੈ, ਅਸੀਂ ਜੋ ਜੋ ਸਾਨੂੰ ਪਬਲਿਕ ਸਜ਼ਾ ਦੂ, ਅਸੀਂ ਉਸ ਸਜ਼ਾ ਭੁਗਤਣ ਨੂੰ ਤਿਆਰ ਹਾਂ। ਜਿਹੜੇ ਕਿੱਦਾਂ ਲੱਗਦੇ, ਜਿੱਦਾਂ ਕਿ ਕਿਹਾ ਜਾਂਦਾ ਤਕਰੀਬਨ ਏਜੰਟਾਂ ਵੱਲੋਂ ਜਿਹੜਾ ਤੁਹਾਡੇ ਤੇ ਇਲਜ਼ਾਮ ਲਾਇਆ ਗਿਆ, ਵੀ ਉਹ ਏਜੰਟਾਂ ਵੱਲੋਂ ਜਾਣ ਕੇ ਸਿਆਸਤ ਘੜੀ ਗਈ ਜਾਂ ਕੀ ਕਾਰਨ? ਦੇਖੋ, ਜਿਹੜਾ ਸੱਚ ਦੀ ਆਵਾਜ਼ ਅੱਜ ਦਿੰਦਾ ਹੈ ਉਹਨੂੰ ਦੱਬਿਆ ਜਾ ਰਿਹਾ। ਸਰਕਾਰਾਂ ਆਈਆਂ ਨੇ, ਆਉਂਦੀਆਂ ਰਹਿਣਗੀਆਂ, ਪਰ ਇਹ ਸਰਕਾਰ ਥੋੜ੍ਹਾ ਜਿਹਾ ਜ਼ਿਆਦਾ ਧੱਕਾ ਕਰ ਰਹੀ ਹੈ। ਜਿਹੜੇ ਸਰਕਾਰਾਂ ਨੇ ਇਹ ਨਹੀਂ ਚਾਹੁੰਦੀਆਂ ਵੀ ਕਿਤੇ ਕਚਹਿਰੀ ਲੱਗੇ, ਇਹ ਨਹੀਂ ਚਾਹੁੰਦੀਆਂ ਵੀ ਕਿਤੇ ਕਚਹਿਰੀ ਲੱਗੇ, ਇਹਨੇ ਵੀ ਸਾਡਾ ਠਾਂਕਾ ਬਚੇ, ਪਰ ਲੋਕਾਂ ਨਾਲ ਇੰਨਾ ਧੱਕਾ ਹੋ ਰਿਹਾ, ਕਿਸੇ ਦਾ 20 ਲੱਖ ਹੈ, ਕਿਸੇ ਦਾ 30 ਲੱਖ ਹੈ, ਕਿਸੇ ਦਾ 40 ਲੱਖ ਰੁਪਏ। ਮੈਂ ਮੌਜੂਦਾ ਸਰਪੰਚ ਦੇ ਹੋਣ ਦੇ ਨਾਤੇ ਵੀ ਮੈਂ ਆਪ ਬਹਿੰਦਾ ਰਿਹਾ ਬਾਈ ਨਾਲ ਵੀ ਘੱਟ ਤੋਂ ਘੱਟ 50 ਲੱਖ ਰੁਪਏ ਤਾਂ ਖੁਦ ਮੈਂ ਮੜਵਾਤਾ ਹੋਊ ਜਿਹੜੇ ਮੇਰੇ ਲਵੇ ਕੇਸ ਸੀ। ਮੈਂ ਮੇਰੇ ਪਿੰਡ ਦੇ ਬੰਦੇ ਜਿੰਨੇ ਵੀ ਬਹਿੰਦੇ ਨੇ, ਅਸੀਂ ਉੱਥੇ ਬਹਿੰਦੇ ਹਾਂ, ਜਾਂ ਮੇਰੇ ਮਿੱਤਰ ਖੜੇ ਨੇ, ਆਹ ਕੋਈ 5 ਰੁਪਏ ਸਾਬਤ ਕਰਕੇ ਦਿਖਾ ਦੇ ਜੀ, ਗੱਲ ਬਣਾਉਣ ਨੂੰ ਤਿਆਰ ਹੈ। ਸਰ, ਜਿਹੜਾ 10,000 ਦਾ ਇਲਜ਼ਾਮ ਲੱਗਾ ਸੀ ਉਹਦਾ ਕੋਈ ਐਵੀਡੈਂਸ ਮਿਲਿਆ ਨਾ? ਨਹੀਂ, ਕੋਈ ਨਹੀਂ, ਕੋਈ ਪ੍ਰੂਫ ਨਹੀਂ ਮਿਲਿਆ ਕਿਸੇ ਨੂੰ, ਕੋਈ ਪ੍ਰੂਫ ਨਹੀਂ, ਕੋਈ ਪ੍ਰੂਫ ਨਹੀਂ ਮਿਲਿਆ। ਜੇ ਕੋਈ ਪ੍ਰੂਫ ਸਾਬਤ ਕਰਦੇ ਤਾਂ ਅਸੀਂ ਗੱਲ ਲਾਉਣ ਨੂੰ ਤਿਆਰ ਹਾਂ। ਯਾਨੀ ਤੁਸੀਂ ਪ੍ਰੋਸੈਸਿੰਗ ਤੋਂ ਜਾਂ ਕਾਨੂੰਨ ਤੋਂ ਕੀ ਮੰਗ ਚਾਹੁੰਦੇ? ਅਸੀਂ ਕਾਨੂੰਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਨਾ ਬੋਲਣ ਦਿੱਤਾ ਜਾਵੇ, ਜੇ ਕਾਨੂੰਨ ਹੀ ਸਭ ਦੇ ਲੋਕਾਂ ਦੇ ਪੈਸੇ ਮੜਵਾ ਦੇ, ਜਿਹਦਾ 30-30 ਲੱਖ ਰੁਪਏ ਅੱਜ ਘਰ ਉੱਜੜੇ ਪਏ ਨੇ, ਠੀਕ ਹੈ, ਘਰ ਉੱਜੜ ਗਏ ਉਹਨਾਂ ਦੇ, ਜੇ ਇਹ ਕਾਨੂੰਨ ਹੀ ਪੈਸੇ ਦਵਾ ਦੇ ਸਾਨੂੰ, ਨਾ ਐਡੀ ਲੋਕਾਂ, ਸਾਨੂੰ ਲੋਕਾਂ ਦੀ ਸੁਣਨੀ ਪੈਂਦੀ ਆ। ਸਾਡੀ ਬੁੱਧਵਾਰ ਦਾ ਦਿਨ ਹੁੰਦਾ ਜੀ, ਕਚਹਿਰੀ ਲੱਗਦੀ ਹੈ ਸਾਡੀ, ਅਸੀਂ ਬੁੱਧਵਾਰ ਵਾਲੇ ਦਿਨ ਹੀ ਬਹਿੰਦੇ ਹਾਂ ਉੱਥੇ, ਠੀਕ ਹੈ, ਬੁੱਧਵਾਰ ਨੂੰ ਸਾਡੇ ਲਵੇ ਲੋਕ ਇੰਨੇ ਕੁ ਆ ਜਾਂਦੇ ਨੇ ਵੀ ਸਾਨੂੰ ਚਾਹ ਪੀਣ ਦਾ ਟਾਈਮ ਨਹੀਂ ਲੱਗਦਾ ਜੀ। ਸਰ, ਜੇ ਕੋਈ ਐਵੀਡੈਂਸ ਨਹੀਂ ਮਿਲਿਆ, ਕਿੰਨੇ ਦਬਾਅ ਤੇ ਆ ਭਾਨਾ ਸਿੱਧੂ ਨੂੰ ਚੱਕਿਆ ਗਿਆ? ਇਹ ਸਰਕਾਰਾਂ ਹੀ ਕਰਦੀਆਂ ਨੇ ਜੀ, ਸਰਕਾਰਾਂ ਦੀ ਵੱਡੀ ਜਿਹੜੀ ਹੈਗੀ ਆ ਸਿਆਸਤਾਂ ਨੇ ਇਹ। ਹੁਣ ਲੱਖਾ ਉੱਧਰ ਆਪਣੀ ਰੈਲੀ ਲੈ ਕੇ ਚੱਲ ਰਿਹਾ, ਉਹਦੇ ਵਿੱਚ ਵਿਘਨ ਪਾਉਣ ਵਾਲੀਆਂ ਗੱਲਾਂ ਨੇ ਬਾਈ ਜੀ। ਦੇਖੋ ਜੀ, ਕਹਿਣ ਵਾਲੀ ਗੱਲ ਤੇ ਆ ਵੀ ਕਹਿਣ ਵਾਲੀ ਗੱਲਾਂ ਤਾਂ ਸਮਝ ਤੋਂ ਬਾਹਰ ਨੇ। ਜਿਹੜਾ ਇਹ ਪਰਚਾ ਕਰਾਇਆ ਨਾ, ਔਰਤ ਕਹਿੰਦੀ ਵੀ ਮੈਥੋਂ 10,000 ਰੁਪਈਆ ਭਾਨੇ ਨੇ ਮੰਗਿਆ। ਦੇਖੋ, ਮੈਂ ਤੁਹਾਨੂੰ ਸਾਰਿਆਂ ਨੂੰ ਵੀ ਬੇਨਤੀ ਕਰਦਾ ਵੀ ਸਾਡਾ ਵੀ ਕਾਫੀ ਜਿੱਦ ਨਾਲ ਵਾਹ ਹੈ, ਸਾਨੂੰ ਵੱਡੇ ਭਰਾ ਵਾਂਗੂ ਮੰਨਦਾ। ਇਹਦੇ ਵਿੱਚ ਸਾਰੀਆਂ ਬੇਮਨਿਆਦ ਗੱਲਾਂ ਨੇ, ਇੱਕ ਵੀ ਰੱਤੀ ਜਿਹੀ ਇਹਦੀ ਗੱਲ ਸਹੀ। ਸਰ, ਇਹਦਾ ਕੋਈ ਐਵੀਡੈਂਸ ਮਿਲਿਆ ਜਿਹੜੀ 10,000 ਦਾ ਇਲਜ਼ਾਮ ਲੱਗ ਰਿਹਾ? ਨਾ, ਦੱਸੋ ਕਿਹੜੇ ਆ? ਕਿਹੜੇ ਕਿਹੜੇ ਐਵੀਡੈਂਸ ਦੇ ਨਾਲ ਉਹਨਾਂ ਨੇ ਪੁਲਿਸ ਵੱਲੋਂ ਜਿਹੜਾ ਪੱਤਾ ਦਰਜ ਕੀਤਾ ਗਿਆ ਅੱਜ ਮੰਨਦੇ ਹੋਏ ਦੱਸ ਜਿਲ੍ਹਾ ਬਾਰੇ? ਦੇਖੋ, ਇੱਕ ਔਰਤ ਨੇ ਕਹਿਤਾ ਵੀ ਮੈਥੋਂ ਭਾਨੇ ਸਿੱਧੂ ਨੇ 10,000 ਰੁਪਏ ਮੰਗੇ ਧਰਨਾ ਟਿਕਾਉਣ ਦਾ। ਜਿੱਦਾਂ ਕਿ ਤਕਰੀਬਨ ਕਿੱਥੇ ਕਿਹਾ ਜਾਂਦਾ, ਜਿੱਥੇ ਤੁਹਾਡੇ ਕੋਲ ਜਿਹੜੀ ਵੀ ਉਹਨਾਂ ਦੀ ਜਦੋਂ ਗੱਲ ਕਰਦੇ ਕਿਸੇ ਨਾਲ ਰਿਕਾਰਡਿੰਗ ਵੀ ਕੀਤੀ ਜਾਂਦੀ ਕਿ ਉਹ ਤੁਹਾਡੇ ਕੋਲ ਜਿਹੜੀ ਰਿਕਾਰਡਿੰਗ ਵਗੈਰਾ ਸੀਗੀਆਂ ਤੇ ਉਹ ਸਪੇਸ਼ਲ ਵੀ ਤਕਰੀਬਨ ਕਰਾਂਗੇ ਜੀ, ਕੋਈ ਨਹੀਂ, ਇਹਨਾਂ ਨੂੰ ਕਰਨ ਦੋ, ਅਸੀਂ ਕਰਾਂਗੇ। ਜਿਹਨੇ ਪੈਸੇ ਲੈਣੇ ਸੀ ਉਹ ਵੀ ਕਰਨਗੇ। ਇਸ ਔਰਤ ਦੀਆਂ ਉਹਦੇ ਕੋਲ ਕੌੜੀਆਂ ਪੰਜਾਂ ਨੇ, ਇਹ ਇਸ ਔਰਤ ਤੋਂ ਉਹਨਾਂ ਬੰਦਿਆਂ ਨੇ 15,00,000 ਤੇ 40,000 ਰੁਪਇਆ ਲੈਣਾ ਸੀ।
ਦੇਖੋ ਅਸੀਂ ਇਹਨੇ ਸਮਾਜ ਸੇਵੀ ਕਰਕੇ ਫੋਨ ਕਰਤਾ ਕਿ ਯਾਰ ਭਾਈ ਇਹਨੇ ਗਰੀਬ ਬੰਦੇ ਨੇ ਪੈਸੇ ਦੇ ਦਿਓ, ਆਹੀ ਗੱਲ ਕਹੀ ਆ। ਉਹਨਾਂ ਨੇ ਇੱਕ ਮੁੱਦਾ ਬਣਾ ਤਾ ਵੀ 10,000 ਰੁਪਇਆ ਮੰਗਦੇ ਨੇ, ਇਹ ਹੋ ਨਹੀਂ ਸਕਦਾ। ਜੇ ਤੁਹਾਨੂੰ ਅੱਜ ਇਨਸਾਫ਼ ਨਾ ਮਿਲਿਆ ਅਗਲਾ ਸਟੈਪ ਤੁਹਾਡਾ ਕੀ ਹੋਊਗਾ? ਦੇਖੋ ਜੀ, ਇਨਸਾਫ਼ ਦੋ ਗੱਲਾਂ, ਇੱਕ ਸਰਕਾਰ ਦੀ ਕਚਹਿਰੀ ਆ, ਧਰਤੀ ਤੇ ਰੱਬ ਜਿਹਨੂੰ ਕਹਿੰਦੇ ਸਰਕਾਰ ਆ, ਇੱਕ ਉੱਪਰ ਪਰਮਾਤਮਾ ਦੀ ਕਚਹਿਰੀ ਆ। ਇਨਸਾਫ਼ ਤਾਂ ਇੱਕ ਦਿਨ ਮਿਲਣਾ ਹੀ ਆ। ਸੱਚ ਦਬਤਾ ਨਹੀਂ, ਸੱਚ ਨੂੰ ਲੰਮਾ ਕੰਮ ਹੋ ਸਕਦਾ ਪਰ ਸੱਚ ਕਿਤੇ ਇਹ ਨਹੀਂ ਵੀ ਨਾ ਨਿਕਲੇ ਬਸ। ਜਿਹੜੀ ਵੀ ਉਹ ਏਜੰਟ ਨੇ ਵੀ ਬਾਈ ਤੇ ਉਹ ਜਿਹੜਾ ਆਰੋਪ ਲਾਏਗਾ ਪੈਸਿਆਂ ਦਾ, ਚੱਕਰ ਇਹ ਹੈ ਵੀ ਉਹਨੇ ਹੋ ਸਕਦਾ ਛੋਟੀ ਜਿਹੀ ਕਲਿੱਪ ਲੈ ਕੇ ਇੱਕ FIR ਦਰਜ ਕਰਾਈ ਹੋਵੇ, ਪਰ ਉਹਨੂੰ ਹਲੇ ਇਹ ਨਹੀਂ ਪਤਾ ਹੈਗਾ ਵੀ ਜਦੋਂ ਭਾਨਾ ਸਿੱਧੂ ਕਿਸੇ ਨੂੰ ਵੀ ਏਜੰਟ ਨੂੰ ਫੋਨ ਲਾਉਂਦਾ ਉਹਦੀ ਵੀਡੀਓ ਫੋਨ ਚੱਕਣ ਤੋਂ ਪਹਿਲਾਂ ਸ਼ੁਰੂ ਹੋ ਜਾਂਦੀ ਹੈ ਤੇ ਫੋਨ ਕੱਟਣ ਤੋਂ ਬਾਅਦ ਖਤਮ ਹੁੰਦੀ ਹੈ। ਹਲੇ ਅਸੀਂ ਉਹਦੀ ਬਰੀਕੀ ਨਾਲ ਪਿਛਲੀਆਂ ਸਾਰਾ ਡਾਟਾ ਉਹਦਾ ਚੱਕਾਂਗੇ, ਕਿਹਦੇ ਕਿਹਦੇ ਉਹਨੇ ਪੈਸੇ ਦੇਣੇ ਸੀ, ਪੂਰੀਆਂ ਜਿਹੜੀਆਂ ਚਾਰ ਚਾਰ ਪੰਜ ਪੰਜ ਮਿੰਟ ਦੀਆਂ ਵੀਡੀਓ ਨੇ ਉਹ ਤੁਹਾਡੇ ਸਾਰੇ ਤੁਹਾਡੇ ਮੀਡੀਆ ਕੋਲੇ ਵੀ ਆਉਣੀਆਂ, ਲੋਕਾਂ ਦੇ ਸਾਹਮਣੇ ਵੀ ਆਉਣੀਆਂ। ਉਹਨੇ ਹਰੇ ਪੂਰੀ ਗੱਲ ਤਾਂ ਦੱਸੀ ਨਹੀਂ ਹੈਗੀ ਵੀ ਬਾਈ ਨੇ ਉਹਨੂੰ ਕਿੰਨੇ ਵਾਰੀ ਰਿਕੁਐਸਟ ਵੀ ਕੀਤੀ ਹੋਊਗੀ ਵੀ ਤੂੰ ਪੈਸੇ ਮੋੜ, ਕਿਸੇ ਗਰੀਬ ਬੰਦੇ ਦੇ ਪੈਸੇ ਫਸੇ ਹੋਣ, ਉਹ ਚੀਜ਼ ਹਲੇ ਲੋਕਾਂ ਦੇ ਸਾਹਮਣੇ ਨਹੀਂ ਆਈ। ਹਲੇ ਅਸੀਂ ਆਹ ਚੱਕਰ ਚੋਂ ਥੋੜਾ ਜਿਹਾ ਨਿਕਲ ਜਾਈਏ, ਉਸ ਤੋਂ ਬਾਅਦ ਉਹ ਪਿਛਲਾ ਸਾਰਾ ਡਾਟਾ ਚੱਕਦੇ ਆ ਸਾਡੇ ਪੇਜਾਂ ਤੇ ਵੀ, ਸਾਡੇ ਕੋਲੇ ਵੈਸੇ ਵੀ ਕੱਲਾ ਕੱਲਾ ਜਿਹੜਾ ਵੀ ਬੰਦਾ ਭਾਨੇ ਸਿੱਧੂ ਕੋਲੇ ਪੈਸੇ ਮੁੜਵਾਉਣ ਆਇਆ, ਕਿਹਦੇ ਪੈਸੇ ਮੁੜੇ ਨੇ, ਕਿਹੜੇ ਏਜੰਟ ਨੇ ਪੈਸੇ ਨਹੀਂ ਮੋੜੇ, ਕਿਹੜੇ ਨੇ ਮੋੜੇ ਨੇ, ਉਹ ਹਲੇ ਚੈਨਲਾਂ ਤੇ ਨਹੀਂ ਹੈਗੀਆਂ ਪਬਲਿਕ ਵੀਡੀਓ, ਪਰ ਉਹ ਡਾਟਾ ਸਾਡੇ ਕੋਲੇ ਸਾਰਾ ਪਿੰਨ ਡਰਾਈਵ ਦੇ ਵਿੱਚ ਸੇਫ ਪਿਆ ਹੈ। ਅਸੀਂ ਕੱਲਾ ਕੱਲਾ ਦੇਖ ਕੇ ਮੀਡੀਆ ਦੇ ਸਾਹਮਣੇ ਲੈ ਕੇ ਆਵਾਂਗੇ ਵੀ ਉਹ ਕੁੜੀ ਨਾਲ ਪ੍ਰੋਪਰ ਗੱਲ ਕੀ ਹੋਈ ਹੈ, ਸਾਡੇ ਕੋਲੇ ਫੁੱਲ ਰਿਕਾਰਡਿੰਗਾਂ ਨੇ ਉਹ ਚੀਜ਼ ਦੀ। ਠੀਕ ਹੈ, ਤੁਸੀਂ ਪਹਿਲਾਂ ਦੱਸਿਆ ਜਿਹੜੇ ਜੋ ਤੁਹਾਡੇ ਕੋਲ ਪਹਿਲਾਂ ਵੀਡੀਓ ਸੀਗੀਆਂ, ਹਾਂਜੀ, ਉਹ ਤੁਸੀਂ ਪਹਿਲਾਂ ਫਿਰ ਆਪਣੇ ਥਾਣੇ 'ਚ ਪੇਸ਼ ਵੀ ਕੀਤੀਆਂ ਜੀ ਕਾਨੂੰਨ ਕੋਲੇ? ਅਸੀਂ ਹੁਣ ਸਾਰਾ ਡਾਟਾ ਪਿੱਛੋਂ ਚੱਕਾਂਗੇ ਨਾ ਵੀ ਕਿੰਨੀ ਤਰੀਕ ਨੂੰ ਉਹ ਕੁੜੀ ਨੂੰ ਕਿੰਨੇ ਵਾਰ ਫੋਨ ਲਾਇਆ, ਜਿਹੜੀ ਉਹਨੇ ਕੰਪਲੇਂਟ ਦਿੱਤੀ ਹੋਈ ਉਹ 'ਚ ਉਹਨੇ ਡੇਟ ਵੀ ਹੈ ਬਕਾਇਦਾ ਦਿੱਤੀ ਹੋਈ, ਉਹਦੀਆਂ ਅਸੀਂ ਸਾਰਾ ਡਾਟਾ ਕੱਢਾਂਗੇ ਵੀ ਉਹਨੂੰ ਕਿੰਨੇ ਵਾਰੀ ਫੋਨ ਲਾਇਆ, ਉਹ ਵੀਡੀਓ ਦੇ ਵਿੱਚੋਂ ਕਿਹੜੀਆਂ ਕਿਹੜੀਆਂ ਕਲਿੱਪਾਂ ਉਹਨੇ ਥਾਣੇ 'ਚ ਦਿੱਤੀਆਂ ਨੇ, ਕਿਹੜੀਆਂ ਚੀਜ਼ਾਂ ਉਹਨੇ ਨਹੀਂ ਦੱਸੀਆਂ ਹਲੇ ਆਪਦੇ ਬਾਰੇ, ਵੀ ਉਹਨੂੰ ਰਿਕੁਐਸਟ ਵੀ ਕੀਤੀ ਸੀ, ਇਹ ਨਹੀਂ ਹੈਗਾ ਵੀ ਸਿੱਧਾ ਭਾਨੇ ਸਿੱਧੂ ਨੇ ਧਮਕੀ ਦੇ ਦਿੱਤੀ ਵੀ ਤੂੰ ਪੈਸੇ ਮੋੜ ਦੀਆਂ ਜਾਂ ਨਹੀਂ ਮੋੜਦੀ, ਇਹ ਨਹੀਂ ਕਿਹਾ ਹੋਊਗਾ ਕਿਸੇ ਨੂੰ ਵੀ। ਭਾਨਾ ਸਿੱਧੂ ਸਿਰਫ ਇਹ ਕਹਿੰਦੇ ਤੂੰ ਪੈਸੇ ਦੇਣੇ ਨੇ ਤਾਂ ਦੇ ਇਹਨਾਂ ਦੇ, ਠੀਕ ਹੈ, ਨਹੀਂ ਦਿੰਦੀ ਤਾਂ ਅਗਲਾ ਧਰਨਾ ਲਾਊਗਾ ਅੱਗੇ, ਫਿਰ ਹੀ ਕਿਸੇ ਨੇ ਧਰਨਾ ਲਾਇਆ, ਸਾਡੇ ਬਾਰ 'ਚ ਨਹੀਂ ਕਿਸੇ ਨੇ ਧਰਨਾ ਲਾਇਆ, ਤੁਹਾਡੇ ਕਿਸੇ ਨੇ ਧਰਨਾ ਲਾਇਆ ਅੱਗੇ, ਜੇ ਕਿਸੇ ਨੇ ਪੈਸੇ ਲੈਣੇ ਨੇ ਫਿਰ ਹੀ ਧਰਨਾ ਲਾਉਂਦਾ ਅਗਲਾ ਕੇ, ਕਿਸੇ ਦੀ ਇੰਨੀ ਜ਼ਰੂਰਤ ਥੋੜੀ ਹੈ ਕਿਸੇ ਦੇ ਬਾਰ 'ਚ ਬਹਿ ਜੂਗਾ 10 ਬੰਦੇ ਲੈ ਕੇ, ਠੀਕ ਹੈ ਨਾ। ਵੀਡੀਓ ਸਾਹਮਣੇ ਆਈ ਹੈ ਜੀ, 15 ਲੱਖ ਰੁਪਏ ਦੀ ਵੀਡੀਓ ਸੀਗੀ, ਉਹਨੇ ਪੈਸੇ ਭੰਨਾ ਜੀ ਨੇ ਪੈਸੇ ਵਾਪਸ ਮੋੜੇ ਸੀ, ਉਹਨਾਂ ਨੇ ਕਿਹਾ ਗਿਆ ਉਹਨਾਂ ਵੱਲੋਂ ਕੋਈ ਚਾਹ ਪਾਣੀ ਦੇ ਪੈਸੇ ਲੈਣੇ ਤੁਸੀਂ ਲੈ ਸਕਦਾ ਵਾ, ਲੇਕਿਨ ਉਹਨਾਂ ਨੇ ਵੀ ਇਹੀ ਕਿਹਾ ਵਾ ਉਹ ਝੂਠ ਵੀ ਬੋਲਿਆ ਜਾ ਸਕਦਾ ਕੁੜੀ ਵੱਲੋਂ? ਬਿਲਕੁਲ ਬੋਲਿਆ ਜਾ ਸਕਦਾ ਜੀ, ਇਕੱਲਾ ਇੱਕ ਭਾਨੇ ਸਿੱਧੂ ਕੋਲੇ ਨਹੀਂ, ਸਾਡੇ ਕੋਲੇ ਫੋਨ ਵੀ ਆਉਂਦੇ ਨੇ ਵੀ ਬਾਈ ਸਾਡੇ ਪੈਸੇ ਮੁੜ ਗਏ, ਤੁਹਾਡਾ ਵਿੱਚ ਕੋਈ ਹੈਗਾ ਕੋਈ ਚਾਹ ਪਾਣੀ ਤੁਹਾਡਾ ਕਰ ਦਿੰਦੇ ਆ, ਅਸੀਂ ਕਹਿ ਦਿੰਦੇ ਬਾਈ ਸੇਫ ਹੈ ਬਾਈ ਭਾਨਾ ਸਿੱਧੂ ਕਰਦਾ, ਇੱਕ ਨਹੀਂ ਇਹ ਜਿਹਦੇ ਵੀ ਪੈਸੇ ਮੁੜਦੇ ਨੇ, ਹਲੇ ਮੁੜਨ ਵਾਲੀਆਂ ਵੀਡੀਓ ਤਾਂ ਲੋਕਾਂ ਨੇ 5% ਹੀ ਦੇਖੀਆਂ ਹੋਣਗੀਆਂ ਵੀ ਜਿਹਦੇ ਜਿਹਦੇ ਪੈਸੇ ਮੁੜੇ ਨੇ, ਇੱਕ ਤੁਸੀਂ ਬੇਬੇ ਵੀ ਦੇਖੀ ਹੋਗੀ ਜਿਹੜੀ ਕਹਿੰਦੀ ਮੈਂ ਇਹਨੂੰ ਆਪਦਾ ਪੁੱਤ ਬਣਾ ਲਿਆ, ਉਹਨਾਂ ਦਾ 5-6 ਲੱਖ ਰੁਪਇਆ ਵਾਪਸ ਹੋਇਆ, ਕਿੰਨੇ ਕੁ ਪੈਸੇ ਮੁੜਵਾਏ ਉਹ ਲਿਖੇ ਪਏ ਨੇ ਬਾਈ ਸਾਡੇ ਲਵੇ, ਅਸੀਂ ਤਰੁਲਚੇ ਹੋਏ ਆ, ਉਦੋਂ ਬਾਅਦ ਚਲਾਉਣੀਆਂ ਵੀਡੀਓ ਸਾਰੀ ਵੀਡੀਓ ਚਲਾਵਾਂਗੇ, ਅੱਜ ਵੀ ਸਾਡੇ ਕੋਲ ਇੱਥੇ ਤੁਹਾਨੂੰ ਵੀ ਅਸੀਂ ਮਿਲਾਉਂਦੇ ਉਹਨਾਂ ਨੂੰ 5-7 ਮਤਾਵਾਂ ਆਈਆਂ ਹੋਈਆਂ ਨੇ ਜਿਹੜੀਆਂ ਤੁਹਾਨੂੰ, ਇਹਨਾਂ ਦੇ ਪੈਸੇ ਮੁੜੇ ਨੇ ਉਹਨਾਂ ਤੋਂ ਭਾਨੇ ਸਿੱਧੂ ਨੇ ਕੀ ਲੈ ਲਿਆ, ਠੀਕ ਹੈ, ਕੀ ਕਿਸੇ ਦਾ ਭਲਾ ਕਰੇ ਯਾਰ। ਅਸੀਂ ਇੱਕ ਗੱਲ ਕਹਿੰਦੇ ਆ, ਜੇ 1 ਰੁਪਇਆ ਵੀ ਕੋਈ ਸਾਬਤ ਕਰ ਦੇ ਭਾਨੇ ਸਿੱਧੂ ਤੇ ਭਾਨੇ ਸਿੱਧੂ ਦੀ ਪੂਰੀ ਟੀਮ ਤੇ, ਸਾਡਾ ਗੱਲ ਜਿੱਥੇ ਮਰਜ਼ੀ ਲਾ ਦੇ ਆ ਕਿ ਕੋਈ 1 ਰੁਪਇਆ ਵੀ ਕਿਸੇ ਤੋਂ ਕੋਈ ਇਹੀ ਜੀ ਗੱਲ ਹੋਈ ਹੋਵੇ, ਪੱਲਿਓਂ ਜ਼ਰੂਰ ਪੈਸੇ ਖਰਚੇ ਫੜੇ। ਕੀ ਹੋ ਸਕਦਾ ਭਾਨਾ ਸਿੱਧੂ 10,000 ਰੁਪਏ ਵਿਕ ਜਾਵੇ, ਜਿਹੜਾ ਕਿ 10,000 ਰੁਪਏ ਦੀ ਉਹਦੀ ਬੁੱਧਵਾਰ ਵਾਲੇ ਦਿਨ ਚਾਹ ਖੰਡ ਲੱਗ ਜਾਂਦੀ ਹੈ, ਜਿਸ ਦਿਨ ਉਹਦੇ ਕੋਲ ਸਾਰੇ ਪੰਜਾਬ ਦੇ ਲੋਕ ਮਸਲੇ ਲੈ ਕੇ ਆਉਂਦੇ ਨੇ, ਉਹ ਪੰਜਾਬ ਦੇ ਏਜੰਟ ਆ ਜਿਹੜੇ ਭ੍ਰਿਸ਼ਟ ਏਜੰਟ ਆ, ਇਹਨਾਂ ਦੇ ਇਹਨਾਂ ਤੇ ਕਾਰਵਾਈ ਕਰਵਾ ਰਿਹਾ ਫੋਨ ਕਰਕੇ, ਉਹਨੇ ਅੱਜ ਤੱਕ ਕਿੰਨੇ ਕਰੋੜ ਰੁਪਏ ਵਾਪਸ ਕਰਵਾਤਾ ਕੀ? 117 MLA ਨੇ, 117 ਦੀ ਗੱਲ ਕਰੂੰਗਾ, ਉਹਨਾਂ ਨੂੰ ਆਪਦੇ ਹਲਕੇ 'ਚ ਕੰਮ ਦੇਂਦੇ ਨੇ, ਵਿਆਹ ਕਰਨ ਵਾਲੇ ਨੇ, ਉਹਨਾਂ ਨੂੰ ਏਜੰਟ ਦਿੰਦੇ ਨਹੀਂ ਹਰੇਕ ਹਲਕੇ ਦੇ ਵਿੱਚ, ਜੇ ਉਹਨੇ ਕੋਈ ਕੰਮ ਚੰਗਾ ਕਰਵਾਇਆ ਤਾਂ ਉੱਤੇ ਆ ਪਰਚਾ ਪਾ ਕੇ 384 ਦਾ, ਉਹ ਵੀ 10,000 ਰੁਪਏ ਦਾ ਇਲਜ਼ਾਮ ਇੱਕ ਔਰਤ ਵੱਲੋਂ ਲਗਾਇਆ ਗਿਆ, ਜਦਕਿ ਸਾਡੇ ਕੋਲੇ ਡੇਲੀ ਇਹਦੇ ਕੋਲੇ ਹਰ ਰੋਜ਼ ਕਿੰਨੇ ਬੰਦੇ ਆਉਂਦੇ ਨੇ, ਕਿੰਨੇ ਇਹ ਮਸਲੇ ਨਿਬੇੜਦਾ, ਸੋ ਸਰਾਸਰ ਧੱਕਾ ਜੀ ਸਰਕਾਰ ਦਾ। ਸਰ ਕੋਈ ਐਵੀਡੈਂਸ ਮਿਲਿਆ?
ਐਵੀਡੈਂਸ ਐਵੀਡੈਂਸ ਕੀ ਮਿਲਣਾ? ਮੈਂ ਕਹਿ ਦੇਣਾ ਅੱਜ ਮੇਰੇ ਤੋਂ ਸੁਖਬੀਰ ਬਾਦਲ ਨੇ ਮੰਗਿਆ, ਮੇਰੇ ਤੋਂ ਭਗਵੰਤ ਮਾਨ ਨੇ ਮੰਗਿਆ ਐਵੀਡੈਂਸ, ਉਹ ਤਾਂ ਜਾਂਚ ਪੜਤਾਲ ਹੋਊਗੀ ਫਿਰ। ਇੱਕ ਵਾਰ ਤਾਂ ਜਿਹੜਾ 3 ਦਿਨ ਹੋ ਗਏ ਉਹਨੂੰ ਅਰੈਸਟ ਕੀਤੇ ਨੂੰ, ਆਹ ਤੁਸੀਂ ਦੇਖਿਆ ਕਿੰਨਾ ਧੱਕਾ ਕਰਕੇ ਪੁਲਿਸ ਲੈ ਕੇ ਗਈ ਆ। ਕੀ ਪੁਲਿਸ ਪੁਰਾਣੇ ਆਪਦੇ ਅੰਦਾਜ਼ 'ਤੇ ਦਿਖਾਉਣਾ ਚਾਹੁੰਦੀ ਹੈ ਜਿੱਦਾਂ ਇੰਨੀ ਧੱਕੇਸ਼ਾਹੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ? ਬਹੁਤ ਨਿੰਦਣਯੋਗ ਹੈ। ਬਿਲਕੁਲ ਧੱਕਾ ਕਰ ਰਹੀ ਹੈ, ਤੁਸੀਂ ਦੇਖ ਰਿਹਾ ਜੀ ਕਿਸ ਤਰੀਕੇ ਨੂੰ ਧੱਕਾ ਮਾਰ ਕੇ ਉਹਨੂੰ ਗੱਡੀ 'ਚ ਪਾ ਕੇ ਲੈ ਗਿਆ। ਕੀ ਇਹ ਆਜ਼ਾਦੀ ਆ? ਇਹ ਫਰੀਡਮ ਆਫ ਸਪੀਚ ਆ? ਇਹ ਬੋਲਣ ਦੀ ਆਜ਼ਾਦੀ ਆ? ਇਸ ਤਰੀਕੇ ਆਮ ਇਨਸਾਨ ਨਾਲ ਧੱਕਾ ਕਰਨਗੇ? ਇਹ ਸਮਝ ਨਹੀਂ ਆਉਂਦੀ ਵੀ ਜਿੱਦਾਂ ਅਸੀਂ ਕਿਤੇ ਅਫਗਾਨਿਸਤਾਨ ਵਰਗੇ ਦੇਸ਼ ਦੇ ਵਿੱਚ ਰਹਿ ਰਹੀ ਹੋਈਏ, ਇੰਨਾ ਧੱਕਾ ਸ਼ਰੇਆਮ ਧੱਕਾ, ਕੋਈ ਸੁਣਵਾਈ ਨਹੀਂ। ਤੁਸੀਂ ਦੇਖ ਹੀ ਲਿਆ ਹੁਣ ਜੱਜ ਸਾਹਿਬ ਨੇ 6 ਤਰੀਕ ਪਾਈ ਆ ਅਤੇ ਉਮੀਦ ਆ ਵੀ 6 ਨੂੰ ਸਾਨੂੰ ਬੇਲ ਮਿਲ ਜੂਗੀ। ਬਿਲਕੁਲ ਜੀ, ਤੁਸੀਂ ਦੇਖੋ ਸੱਚ ਬੋਲ ਕੇ ਦੇਖੋ, ਸੱਚ ਵਾਲੇ ਰਾਹ ਤੇ ਕੰਡੇ ਆ ਤੇ ਬਿਲਕੁਲ ਕੰਡਿਆਂ ਤੇ ਤੁਰਨਾ ਪੈ ਰਿਹਾ। ਭਾਣਾ ਹੁਣ ਸੱਚ ਬੋਲਦਾ ਸੀ ਤਾਂ ਦੇਖ ਲਓ ਕੀ ਹਾਲ ਕਰਤਾ ਉਹਦਾ, ਚੱਕ ਕੇ ਅੰਦਰ ਮਾਰਿਆ, ਪਰਚਾ ਕਰਤਾ। ਹੁਣ ਇਹ ਨਹੀਂ, ਹਜੇ ਸਾਨੂੰ ਜੋ ਪਤਾ ਲੱਗਿਆ ਕਹਿੰਦੇ 2-4 ਪਰਚੇ ਹੋਰ ਵੀ ਪਾ ਸਕਦੇ ਅੰਦਰੋਂ ਅੰਦਰ ਤਾਂ ਜੋ ਇਹਦੀ ਜਿਹੜੀ ਜ਼ਮਾਨਤ ਹੈ ਉਹ ਨਾ ਹੋਵੇ।